ਕੋਈ ਆਵੇ ਸੰਤੋ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ ਕੋਈ ਆਵੇ ਸੰਤੋ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ। ਆਪਾਂ ਵਿਚਾਰ ਕਰ ਰਹੇ ਸਾਂ ਕਿ ਵਿਚਾਰ ਕਿਵੇਂ ਪ੍ਰਾਪਤ ਹੁੰਦੇ ਹਨ, ਕਿੱਥੋਂ ਪ੍ਰਾਪਤ ਹੁੰਦੇ ਹਨ। ਸੋ ਆਪਾਂ ਇਹ ਵਿਚਾਰਿਆ ਹੈ ਕਿ ਪੂਰਵਲੇ ਕਰਮਾਂ ਦੇ ਸੰਸਕਾਰ ਮਨੁੱਖ ਦੇ ਵਿਚਾਰਾਂ ਨੂੰ ਬਹੁਤ ਹੱਦ ਤੱਕ ਪ੍ਰਭਾਵਿਤ ਕਰਦੇ ਹਨ। ਸੋ ਦੂਸਰਾ ਪੱਖ ਹੈ, ਵਿਚਾਰ ਸੰਸਾਰ ਵਿੱਚੋਂ ਵੀ ਪ੍ਰਾਪਤ ਹੁੰਦੇ ਹਨ। ਸਥੂਲ ਸੰਸਾਰ ਵਿੱਚ ਵਿਚਰਦਿਆਂ ਜੋ ਕੁਝ ਮਨੁੱਖ ਅੱਖਾਂ ਦੇ ਨਾਲ ਵੇਖਦਾ ਹੈ, ਪੜ੍ਹਦਾ ਹੈ, ਕੰਨਾਂ ਦੇ ਨਾਲ ਸੁਣਦਾ ਹੈ ਅਤੇ ਸਰੀਰ ਨਾਲ ਕਰਮ ਕਰਦਾ ਹੈ, ਉਸ ਦੇਖੇ ਸੁਣੇ ਪੜ੍ਹੇ ਅਤੇ ਕੀਤੇ ਕਰਮਾਂ ਦੇ ਪ੍ਰਭਾਵ ਅਥਵਾ ਅਕਸ ਮਨ ਨਾਲ ਨਾਲ ਹੀ ਪ੍ਰਾਪਤ ਕਰੀ ਜਾਂਦਾ ਹੈ। ਉਹਨਾਂ ਅਕਸਾਂ ਨੂੰ ਮਨ ਕਿੰਨਾ ਕੁ ਗ੍ਰਹਿਣ ਕਰਦਾ ਹੈ, ਇਹ ਮਨ ਉੱਤੇ ਨਿਰਭਰ ਹੈ। ਜਿੰਨੀ ਤੀਬਰਤਾ, ਜਿੰਨੀ ਲਗਨ, ਜਿੰਨੀ ਇਕਾਗਰਤਾ ਨਾਲ ਮਨ ਨੇ ਵੇਖਿਆ, ਪੜ੍ਹਿਆ, ਸੁਣਿਆ ਅਤੇ ਉਹ ਕਰਮ ਕੀਤਾ ਹੋਵੇ, ਓਨੇ ਹੀ ਡੂੰਘੇ ਅਕਸ, ਡੂੰਘੇ ਪ੍ਰਭਾਵ ਮਨ ਦੀ ਪਰਤ ਉੱਪਰ ਚਿਤਰੇ ਜਾਂਦੇ ਹਨ। ਕੁਦਰਤ ਨੇ ਇੱਕ ਨਿਯਮ ਬਣਾਇਆ ਹੈ ਕਿ ਜੋ ਮਨੁੱਖ ਕੰਨਾਂ ਦੇ ਨਾਲ ਬਾਰ ਬਾਰ ਸੁਣਦਾ ਹੈ, ਉਹਨਾਂ ਬੋਲਾਂ ਨੂੰ ਸੁਣ ਕੇ ਉਹੋ ਜਿਹੇ ਬੋਲ ਬੋਲਣ ਲੱਗ ਜਾਂਦਾ ਹੈ। ਜੋ ਮਨੁੱਖ ਅੱਖਾਂ ਨਾਲ ਵੇਖਦਾ ਹੈ, ਵੇਖਣ ਦੇ ਪ੍ਰਭਾਵ ਅਧੀਨ ਮਨੁੱਖ ਉਹੋ ਜਿਹੇ ਕਰਮ ਕਰਨ ਲੱਗ ਜਾਂਦਾ ਹੈ। ਮਿਸਾਲ ਦੇ ਤੌਰ ਤੇ ਕੋਈ ਮਨੁੱਖ ਅਸ਼ਲੀਲ ਮੈਗਜ਼ੀਨ ਪੜ੍ਹਨ ਲੱਗ ਜਾਵੇ, ਅਸ਼ਲੀਲ ਤਸਵੀਰਾਂ ਵੇਖਣ ਲੱਗ ਜਾਵੇ, ਅਸ਼ਲੀਲ ਸਾਹਿਤ ਨੂੰ ਹਰ ਸਮੇਂ ਵਾਚਦਾ ਰਹੇ, ਉਸ ਦੇ ਵਿਚਾਰ ਕਾਮਕ ਰੁਚੀ ਵਾਲੇ ਬਣ ਜਾਣਗੇ। ਉਹ ਮਨੁੱਖ ਸੰਸਾਰਕ ਰਚਨਾ ਨੂੰ ਕਾਮ ਬਿਰਤੀ ਅਧੀਨ ਬੁਰੀ ਨਜ਼ਰ ਨਾਲ ਵੇਖੇਗਾ। ਹਰ ਸਮੇਂ ਉਸ ਦੇ ਅੰਦਰ ਆਪਣੀ ਹਵਸ ਦੀ ਪੂਰਤੀ ਲਈ ਵਿਚਾਰਾਂ ਦਾ ਚੱਕਰ ਬਣਿਆ ਰਹੇਗਾ। ਇਹ ਵਿਚਾਰ ਹੀ ਸਮਾਂ ਪਾ ਕੇ ਉਸ ਪਾਸੋਂ ਮਾੜੇ ਕਰਮ ਕਰਾਉਣ ਦਾ ਵਸੀਲਾ ਬਣਨਗੇ। ਇਸੇ ਤਰ੍ਹਾਂ ਕਿਸੇ ਪ੍ਰਾਣੀ ਨੂੰ ਚੋਰਾਂ, ਯਾਰਾਂ, ਸ਼ਰਾਬੀਆਂ ਦੀ ਕੁਸੰਗਤ ਮਿਲ ਜਾਵੇ, ਉਹ ਮਨੁੱਖ ਕੁਸੰਗਤ ਵਿੱਚੋਂ ਚੋਰੀ ਕਰਨ, ਸ਼ਰਾਬ ਪੀਣ ਦੀਆਂ ਗੱਲਾਂ ਨਿੱਤ ਸੁਣ ਕੇ, ਜੋ ਕੁਝ ਉਹ ਕਰਦੇ ਹਨ ਉਹਨਾਂ ਨੂੰ ਵੇਖ ਕੇ ਅਤੇ ਚੋਰੀ ਯਾਰੀ ਕਰਨ ਦੀਆਂ ਕਹਾਣੀਆਂ ਪੜ੍ਹ ਸੁਣ ਕੇ, ਉਸ ਸ਼ਖਸ ਦੇ ਵਿਚਾਰ ਚੋਰੀ ਕਰਨ ਦੇ, ਸ਼ਰਾਬ ਪੀਣ ਦੇ ਬਣ ਜਾਣਗੇ, ਜੋ ਉਸਦੇ ਜੀਵਨ ਤੇ ਪ੍ਰਭਾਵ ਪਾ ਕੇ ਉਸ ਪਾਸੋਂ ਉਹੋ ਜਿਹੇ ਮਾੜੇ ਕੁਕਰਮ ਕਰਵਾਉਣ ਦਾ ਵਸੀਲਾ ਬਣਨਗੇ। ਇਸੇ ਤਰ੍ਹਾਂ ਜੇ ਕੋਈ ਮਨੁੱਖ ਵਪਾਰੀਆਂ ਦੀ, ਵਣਜਾਰਿਆਂ ਦੀ ਸੰਗਤ ਨਾਲ ਜੁੜ ਮਿਲ ਬੈਠ ਗਿਆ, ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪਿਆ, ਉਹਨਾਂ ਨੂੰ ਕਾਰ ਵਿਹਾਰ ਕਰਦਿਆਂ ਤੱਕੇਗਾ, ਉਸ ਨੂੰ ਵਣਜ ਵਪਾਰ ਕਰਨ ਦੇ ਵਿਚਾਰ ਪ੍ਰਾਪਤ ਹੋਣਗੇ, ਜਿਹਨਾਂ ਵਿਚਾਰਾਂ ਅਧੀਨ ਉਹ ਵਪਾਰ ਕਰਨ ਦਾ ਕਿੱਤਾ ਅਪਣਾ ਸਕਦਾ ਹੈ। ਐਨ ਇਸ ਦੇ ਉਲਟ, ਜੇ ਕੋਈ ਮਨੁੱਖ ਧਾਰਮਿਕ ਸਾਹਿਤ ਅਤੇ ਗੁਰਬਾਣੀ ਪੜ੍ਹੇਗਾ, ਸਤਸੰਗਤ ਵਿੱਚ ਜਾ ਕੇ ਸਤਸੰਗੀਆਂ ਨੂੰ ਨਾਮ ਜਪਦਿਆਂ, ਕੀਰਤਨ ਕਰਦਿਆਂ, ਸੇਵਾ ਕਰਦਿਆਂ ਵੇਖੇਗਾ, ਕੰਨਾਂ ਨਾਲ ਗੁਰੂ ਸਿੱਖਿਆ ਸੁਣੇਗਾ, ਉਸ ਦੇ ਮਨ ਵਿੱਚ ਨਾਮ ਜਪਣ, ਬਾਣੀ ਪੜ੍ਹਨ ਲਈ ਪ੍ਰੇਰਨਾ ਪੈਦਾ ਹੋਵੇਗੀ, ਸੇਵਾ ਕਰਨ ਦੇ ਵਿਚਾਰ ਉਸ ਦੇ ਮਨ ਵਿੱਚ ਉਤਪੰਨ ਹੋਣਗੇ। ਇਹਨਾਂ ਸ੍ਰੇਸ਼ਟ ਵਿਚਾਰਾਂ ਦੀ ਪ੍ਰੇਰਣਾ ਨਾਲ ਇੱਕ ਦਿਨ ਸਤਸੰਗੀ ਮਨੁੱਖ ਬਣ ਕੇ, ਨਾਮ ਬਾਣੀ ਦਾ ਪ੍ਰੇਮੀ ਬਣ ਕੇ ਸੇਵਾ ਸਿਮਰਨ ਦਾ ਲਾਹਾ ਪ੍ਰਾਪਤ ਕਰਨਾ ਆਰੰਭ ਕਰ ਦੇਵੇਗਾ ਅਤੇ ਪਰ ਉਪਕਾਰੀ ਜੀਵਨ ਜੀਉ ਕੇ ਆਪ ਵੀ ਸੁਖੀ ਤੇ ਲੋਕਾਈ ਨੂੰ ਵੀ ਸੁੱਖ ਵੰਡੇਗਾ। ਵਰਤਮਾਨ ਵਿੱਚ ਸੰਸਕਾਰ ਵਿਚਾਰਾਂ ਦੇ ਰੂਪ ਵਿੱਚ ਸਾਨੂੰ ਦ੍ਰਿਸ਼ਟਮਾਨ ਸੰਸਾਰ ਵਿੱਚੋਂ ਹੀ ਪ੍ਰਾਪਤ ਹੁੰਦੇ ਹਨ। ਪੂਰਵਲੇ ਕਰਮ ਮਾੜੇ ਜਾਂ ਚੰਗੇ ਵਰਤਮਾਨ ਦੇ ਵਿਚਾਰਾਂ ਨੂੰ ਬੜਾਵਾ ਦੇਣ, ਪ੍ਰੇਰਿਤ ਕਰਨ ਵਿੱਚ ਸਹਾਇਕ ਜ਼ਰੂਰ ਹੁੰਦੇ ਹਨ।
ਹੁਣ ਜੋ ਕੁਝ ਵੀ ਅਸੀਂ ਕਰ ਰਹੇ ਹਾਂ ਇੱਕ ਦਿਨ ਇਹ ਹੀ ਸਾਡਾ ਪੂਰਬਲਾ ਬਣੇਗਾ। ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰੀ ਵੇਖਿਆ ਹੋਵੇਗਾ ਜਿਹੋ ਜਿਹੇ ਮਨੁੱਖ ਦਿਨੇ ਕਰਮ ਕਰਦਾ ਹੈ ਅਤੇ ਪੜ੍ਹ ਸੁਣ ਕੇ ਵਿਚਾਰ ਇਕੱਤਰ ਕਰਦਾ ਹੈ, ਰਾਤ ਨੂੰ ਸੁੱਤਿਆਂ ਪਿਆਂ ਵੀ ਅਚੇਤ ਮਨ ਵਿੱਚੋਂ ਉਹਨਾਂ ਵਿਚਾਰਾਂ ਦਾ ਪ੍ਰਗਟਾਵਾ ਮਨੁੱਖ ਗੁਣਗੁਣਾ ਕੇ ਜਾਂ ਬਰੜਾ ਕੇ ਕਰਦਾ ਹੈ। ਜ਼ਿਮੀਂਦਾਰ ਸੁੱਤਿਆਂ ਪਿਆਂ ਵੀ ਦਿਨ ਦੇ ਕੀਤੇ ਕਰਮਾਂ ਅਧੀਨ ਜੋ ਵਿਚਾਰ ਬਣਾ ਲਏ ਹੁੰਦੇ ਹਨ ਇਸੇ ਤਰ੍ਹਾਂ ਦੇ ਵਿਚਾਰਾਂ ਦਾ ਆਗਾਜ਼ ਮੂੰਹ ਵਿੱਚੋਂ ਬੋਲ ਕੇ ਕਰੇਗਾ। ਡਾਕਟਰ ਰਾਤ ਨੂੰ ਵੀ ਮਰੀਜ਼ਾਂ ਨੂੰ ਦਵਾਈਆਂ ਅਤੇ ਪਰਹੇਜ਼ ਦੱਸੇਗਾ। ਇੰਜੀਨੀਅਰ ਸੁੱਤਿਆਂ ਪਿਆਂ ਵੀ ਆਪਣੇ ਖੇਤਰ ਦੇ ਕਾਰਜ ਕਰਦਾ ਹੋਇਆ ਮਨ ਕਰਕੇ ਕਰੇਗਾ। ਦੁਕਾਨਦਾਰ ਸਰੀਰ ਕਰਕੇ ਸੁੱਤਾ ਪਿਆ ਪਰ ਦਿਨ ਦੇ ਇਕੱਤਰ ਕੀਤੇ ਵਿਚਾਰਾਂ ਕਰਕੇ ਜਾਗਦਾ ਹੈ। ਸੁੱਤਿਆਂ ਪਿਆਂ ਵੀ ਨੌਕਰਾਂ ਨੂੰ ਆਵਾਜ਼ਾਂ ਮਾਰ ਕੇ ਸੌਦਾ ਗਾਹਕਾਂ ਨੂੰ ਦੇਣ ਵਾਸਤੇ ਪੈਸੇ ਲੈਣ ਦੇਣ ਦੀਆਂ ਗੱਲਾਂ ਕਰਕੇ ਦਿਨ ਦੇ ਸੰਚਰਿਤ ਕੀਤੇ ਵਿਚਾਰਾਂ ਦਾ ਪ੍ਰਗਟਾਵਾ ਜ਼ਰੂਰ ਕਰੇਗਾ। ਇਸ ਤਰ੍ਹਾਂ ਦੇ ਮਾਜਰੇ ਹਰ ਰੋਜ਼ ਹਰੇਕ ਪ੍ਰਾਣੀ ਦੇ ਨਾਲ ਵਰਤਦੇ ਹਨ ਜਿਨ੍ਹਾਂ ਨੂੰ ਅਸੀਂ ਅੱਖਾਂ ਨਾਲ ਵੇਖਦੇ ਤੇ ਸੁਣ ਕੰਨਾਂ ਨਾਲ ਸੁਣਦੇ ਹਾਂ, ਜੋ ਸੰਸਾਰ ਵਿੱਚੋਂ ਵਿਚਾਰਾਂ ਨੂੰ ਇਕੱਤਰ ਕਰਨ ਦੇ ਪ੍ਰਤੱਖ ਸਬੂਤ ਹਨ। ਘਟਨਾਵਾਂ ਬਹੁਤ ਨੇ ਪਰ ਆਕਾਰ ਵਧਣ ਦੇ ਡਰ ਤੋਂ ਕੇਵਲ ਇੱਕ ਛੋਟੀ ਘਟਨਾ ਨੂੰ ਇੱਥੇ ਵਰਣਨ ਕਰਨਾ ਜ਼ਰੂਰੀ ਸਮਝਦੇ ਹਾਂ। ਪਤਾ ਚੱਲ ਜਾਵੇਗਾ ਕਿ ਮਨੁੱਖ ਜੋ ਕਰਮ ਦਿਨੇ ਵਾਰ ਵਾਰ ਕਰਦਾ ਹੈ ਉਹਨਾਂ ਵਾਰ ਵਾਰ ਕੀਤੇ ਕਰਮਾਂ ਦੇ ਸੰਸਕਾਰ ਮਨੁੱਖ ਦੇ ਮਨ ਦੇ ਗਹਿਰੇ ਤਲ ਵਿੱਚ ਪ੍ਰਵੇਸ਼ ਕਰ ਜਾਂਦੇ ਹਨ ਜਿਨ੍ਹਾਂ ਨੂੰ ਮਨ ਵਿੱਚੋਂ ਕੱਢਣਾ ਬਹੁਤ ਔਖਾ ਹੋ ਜਾਂਦਾ ਹੈ। ਇੱਥੇ ਇੱਕ ਬਾਣੀਏ ਦੁਕਾਨਦਾਰ ਦੀ ਘਟਨਾ ਦੱਸਣੀ ਜ਼ਰੂਰੀ ਸਮਝਦੇ ਹਾਂ। ਇਹ ਘਟਨਾ ਉਸ ਦੁਕਾਨਦਾਰ ਦੇ ਬੱਚਿਆਂ ਨੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਹੋਰਾਂ ਨੂੰ ਸੁਣਾਈ ਜੋ ਬੜੀ ਦਿਲਚਸਪ ਹੈ। ਗੜਦੀਵਾਲਾ ਵਿੱਚ ਉਸ ਬਣੀਏ ਦੀ ਕਰਿਆਨੇ ਦੀ ਦੁਕਾਨ ਹੈ। ਗੁਰਦੁਆਰੇ ਨਾਲ ਉਸ ਬਣੀਆਂ ਦਾ ਲੈਣ ਦੇਣ ਦਾ ਵਿਵਹਾਰ ਚੱਲਦਾ ਰਹਿੰਦਾ ਹੈ। ਕਈ ਵਾਰੀ ਉਸ ਨੇ ਵੀ ਮਿਲਣ ਆ ਜਾਣਾ, ਆਪਣੀ ਪਿਛਲੀ ਸਾਰੀ ਕਹਾਣੀ ਸੁਣਾਉਣੀ ਕਿ ਮੈਂ ਛੋਟੀ ਉਮਰ ਵਿੱਚ ਹੀ ਦੁਕਾਨ ਦੀ ਗੱਦੀ 'ਤੇ ਬੈਠਣ ਲੱਗ ਪਿਆ, ਬੜਾ ਕੰਮ ਕੀਤਾ, ਮਿਹਨਤ ਦਾ ਸਿੱਟਾ ਅਤੇ ਪਰਮਾਤਮਾ ਦੀ ਰਹਿਮਤ, ਲੱਖਾਂ ਨੇ ਕਰੋੜਾਂ ਵਿੱਚ ਕਾਰੋਬਾਰ ਪੁੱਜ ਗਿਆ ਹੈ। ਇੱਕ ਦੁਕਾਨ ਦੀ ਥਾਂ ਪੰਜ ਦੁਕਾਨਾਂ ਬਣਾ ਲਈਆਂ ਹਨ, ਹੋਰ ਬੇਅੰਤ ਪ੍ਰੋਪਰਟੀ ਇਤਾਦਕ ਖਰੀਦੀ ਹੈ। ਉਸ ਬਣੀਏ ਦਾ ਨੇਮ ਸੀ ਕਿ ਸਵੇਰੇ ਉੱਠਣਾ, ਸਾਜਰੇ ਹੀ ਰਸਤੇ ਵਿੱਚ ਹਨੂੰਮਾਨ ਜੀ ਦੇ ਮੰਦਰ ਵਿੱਚ ਹਨੂੰਮਾਨ ਜੀ ਦੀ ਮੂਰਤੀ 'ਤੇ ਪੰਜ ਚਾਰ ਛਿੱਟੇ ਪਾਣੀ ਦੇ ਮਾਰਨੇ, ਕਾਹਲੀ ਕਾਹਲੀ ਦੁਕਾਨ 'ਤੇ ਪੁੱਜਣਾ, ਸਾਫ਼ ਸਫਾਈ ਕਰਵਾ ਕੇ ਕੰਮ ਆਰੰਭ ਕਰ ਦੇਣਾ, ਇੱਕ ਹੱਥ ਵਿੱਚ ਦੋ ਅਗਰਬੱਤੀਆਂ ਨੂੰ ਅੱਗ ਲਾ ਕੇ ਫੜ ਲੈਣਾ, ਕਦੀ ਮੂਰਤੀਆਂ ਨੂੰ ਕਦੀ ਗੱਲੇ ਨੂੰ ਧੂਪ ਦੇਣੀ, ਮੂੰਹ ਵਿੱਚ ਕੁਝ ਮੰਤਰ ਪੜ੍ਹੀ ਜਾਣੇ, ਫਿਰ ਸਾਰੀ ਦੁਕਾਨ ਵਿੱਚ ਧੂਪ ਦੀ ਬੱਤੀ ਫੇਰਨੀ। ਇਹ ਸਾਰਾ ਤਾਂ ਇੱਕ ਕਰਮਕਾਂਡ ਹੀ ਸੀ, ਅਸਲੀ ਧਿਆਨ ਗਾਹਕਾਂ ਵਿੱਚ ਹੁੰਦਾ ਸੀ ਕਿ ਕਿਤੇ ਕੋਈ ਗਾਹਕ ਮੁੜ ਹੀ ਨਾ ਜਾਵੇ। ਧੂਪ ਦਿੰਦੇ ਮੰਤਰ ਪੜ੍ਹਦੇ ਵੀ ਸੌਦਾ ਦੇਣ ਲਈ ਨੌਕਰਾਂ ਨੂੰ ਆਵਾਜ਼ਾਂ ਮਾਰੀ ਜਾਣੀਆਂ, ਉਹ ਬਨਾਰਸੀ ਸਰਦਾਰ ਜੀ ਨੂੰ ਪੁੱਛ ਉਹ ਕੀ ਮੰਗਦੇ ਨੇ, ਉਹ ਬਿੱਟੂ 20 ਕਿਲੋ ਮਾਂ ਜੋਖ ਦੇ ਮੈਂ ਹੁਣੇ ਆਇਆ, ਉਹ ਨੀਡੂ 20 ਕਿਲੋ ਮਾਂ ਦੇ 325 ਰੁਪਏ ਲੈ ਕੇ ਗੱਲੇ 'ਚ ਪਾ ਦੇ, ਉਹ ਧਰਮਿਆ 2 ਬੋਰੀ ਲੂਣ, 1 ਬੋਰੀ ਖਲ, 2 ਬੋਰੀਆਂ ਖੰਡ, ਸਾਬਣ ਦੀਆਂ 2 ਪੇਟੀਆਂ ਆ ਰੇੜੇ 'ਤੇ ਰਖਵਾ ਕੇ ਮੈਨੂੰ ਛੇਤੀ ਦੱਸ। 3-4 ਮਿੰਟ ਦਾ ਸਮਾਂ ਵੀ ਜਵਾਨ ਮੂੰਹ ਵਿੱਚ ਨਹੀਂ ਪਾਉਣੀ, ਮੋੜ ਸਾਰਾ ਦਿਨ ਤਾਂ ਬਸ ਚੱਲ ਸੋ ਚੱਲ, ਸੌਦਾ ਦੇ ਦਿੱਤਾ, ਪੈਸੇ ਲੈ ਕੇ ਗੱਲੇ ਵਿੱਚ ਪਾਈ ਗਏ, ਰੋਟੀ ਖਾਣ ਦਾ ਵੀ ਸਮਾਂ ਨਹੀਂ। ਰਾਤ 10 ਵਜੇ ਤੱਕ ਇਹੋ ਹੀ ਸਿਲਸਿਲਾ ਜਾਰੀ ਰਹਿੰਦਾ। ਜਾਣ ਲੱਗਿਆਂ ਘਰ ਨੂੰ ਬਹੀ ਖਾਤਾ ਨਾਲ ਲੈ ਜਾਣਾ, ਪ੍ਰਸ਼ਾਦਾ ਛੱਕ ਕੇ ਸਾਰੇ ਹਿਸਾਬ ਕਿਤਾਬ ਨੂੰ ਨਿਗਾਹ ਮਾਰਨੀ ਸਮੇਤ ਬਹੀ ਖਾਤੇ 'ਤੇ ਸੌਂ ਜਾਣਾ, ਸਵੇਰੇ ਫਿਰ ਉੱਠਣਾ, ਉਹ ਨਿਤਨੇਮ ਚੱਲਦਾ ਰਹਿਣਾ। ਸਮਾਂ ਬੀਤਦਾ ਗਿਆ। ਕਾਫ਼ੀ ਸਮੇਂ ਤੋਂ ਪਿੱਛੋਂ ਬਾਬਾ ਸੇਵਾ ਸਿੰਘ ਜੀ ਦੱਸਦੇ ਹਨ ਕਿ ਇੱਕ ਦਿਨ ਉਹਨਾਂ ਨੂੰ ਉਸ ਦੀ ਦੁਕਾਨ ਦੇ ਅੱਗਿਓਂ ਦੀ ਲੰਘਣ ਦਾ ਸਮਾਂ ਬਣਿਆ। ਲਾਲਾ ਜੀ ਆਪ ਤਾਂ ਗੱਦੀ 'ਤੇ ਨਹੀਂ ਸਨ, ਉਹਨਾਂ ਦਾ ਵੱਡਾ ਲੜਕਾ ਦੁਕਾਨ 'ਤੇ ਬੈਠਾ ਸੀ। ਉਸ ਲੜਕੇ ਨੂੰ ਮਿਲਣ ਉਪਰੰਤ
ਰਾਜੀ ਖੁਸ਼ੀ ਦੀ ਸਾਂਝ ਕੀਤੀ। ਲਾਲਾ ਜੀ ਪ੍ਰਥਾ ਪੁੱਛਿਆ ਕਿ ਅੱਜ ਲਾਲਾ ਜੀ ਦੇ ਦਰਸ਼ਨ ਨਹੀਂ ਹੋ ਰਹੇ। ਇੰਨਾ ਕਹਿਣ ਦੀ ਦੇਰ ਸੀ, ਮੁੰਡਾ ਕਹਿਣ ਲੱਗਾ, ਬਾਬਾ ਜੀ ਡੈਡੀ ਨੇ ਤਾਂ ਆਪ ਤਾਂ ਕੀ ਸੋਹਣਾ ਸਾਨੂੰ ਸਾਰੇ ਟੱਬਰ ਨੂੰ ਰਾਤ ਨੂੰ ਸੌਣ ਨਹੀਂ ਦਿੰਦੇ। ਮੈਂ ਪੁੱਛਿਆ ਕਿ ਕੀ ਕਾਰਨ। ਉਸਨੇ ਦੱਸਿਆ ਕਿ ਲਾਲਾ ਜੀ ਦੁਕਾਨ ਤੋਂ ਕਾਫੀ ਲੇਟ ਘਰ ਨੂੰ ਜਾਂਦੇ ਹਨ, ਜਾਂਦੇ ਸਾਰ ਹੀ ਹਿਸਾਬ ਕਿਤਾਬ ਮਿਲਣ ਲੱਗ ਜਾਂਦੇ ਨੇ, ਰੋਟੀ ਵੀ ਬੜੀ ਮੁਸ਼ਕਲ ਖਾਣ ਨੂੰ ਦੇਈਦੀ ਹੈ, ਰੋਟੀ ਖਾ ਕੇ ਮੁੜ ਵਹੀ ਖਾਤਾ ਚੈੱਕ ਕਰਦੇ ਮੰਜੇ ਤੇ ਹੀ ਡਿੱਗ ਪੈਂਦੇ ਹਨ। ਬਸ ਮਸੀਂ 5 ਜਾਂ 7 ਮਿੰਟ ਲੰਮੇ ਪੈਂਦਿਆਂ ਚੁੱਪ ਕਰਦੇ ਹਨ, ਫਿਰ ਉੱਚੀ ਉੱਚੀ ਨੌਕਰਾਂ ਦਾ ਨਾਂ ਲੈ ਕੇ ਜਾਂ ਸਾਡਾ ਨਾਂ ਲੈ ਕੇ ਗਾਹਕਾਂ ਨੂੰ ਸੌਦਾ ਦੇਣ ਲਈ ਆਵਾਜ਼ਾਂ ਮਾਰਨ ਲੱਗ ਪੈਂਦੇ ਹਨ, ਤੇ ਕਦੀ ਸੁੱਤੇ ਪਏ ਹੀ ਗਾਹਕਾਂ ਨਾਲ ਪੈਸਿਆਂ ਬਦਲੇ ਉੱਚੀ ਉੱਚੀ ਲੜਨ ਲੱਗ ਪੈਂਦੇ ਹਨ, ਝਗੜਨ ਲੱਗ ਪੈਂਦੇ ਹਨ। ਸਾਰਾ ਟੱਬਰ ਬੜਾ ਪਰੇਸ਼ਾਨ ਹੈ, ਨਾ ਤਾਂ ਉਹ ਆਪ ਸੌਂਦੇ ਨੇ ਨਾ ਪਰਿਵਾਰ ਨੂੰ ਸੌਣ ਦਿੰਦੇ ਨੇ। ਕਈ ਵਾਰ ਸੁੱਤ ਅਣੀਂਦੇ ਹੀ ਸਾਡੇ ਨਾਂ ਲੈ ਕੇ ਆਵਾਜ਼ਾਂ ਮਾਰਦੇ ਸਾਨੂੰ ਮੰਜਿਆਂ ਤੋਂ ਉਠਾਉਣ ਤੁਰ ਪੈਂਦੇ ਹਨ ਕਿ ਦੁਕਾਨ ਖੋਲ੍ਹਣ ਦਾ ਟਾਈਮ ਹੋ ਗਿਆ ਹੈ, ਉੱਠੋ ਸਹੁਰਿਓ ਤੁਸੀਂ ਸੁੱਤੇ ਪਏ ਹੋ, ਝਾਈ ਸਾਡੀ ਵੀ ਬੜੀ ਪਰੇਸ਼ਾਨ ਹੈ। ਜਦੋਂ ਮੁੜ ਉਹਨਾਂ ਨੂੰ ਸਵਾਈਦਾ ਹੈ, ਦੁਬਾਰਾ ਫਿਰ ਥੋੜ੍ਹੇ ਚਿਰ ਬਾਅਦ ਬਨਾਰਸੀ ਨੌਕਰ ਧਰਮੇ ਤੇ ਨੀਟੂ ਨੂੰ ਆਵਾਜ਼ਾਂ ਮਾਰ ਕੇ ਮਾਂ ਮੋਠ ਸਾਬਣ ਤੇਲ ਖਲ ਵੜੇਵੇਂ ਗਾਹਕਾਂ ਨੂੰ ਦੇਣ ਲਈ ਆਵਾਜ਼ਾਂ ਮਾਰਦੇ ਰਹਿੰਦੇ ਹਨ। ਬਸ ਸਾਰੀ ਰਾਤ ਇਹੋ ਸਿਲਸਿਲਾ ਚੱਲਦਾ ਰਹਿੰਦਾ ਹੈ, ਜਦ ਨੂੰ ਦਿਨ ਚੜ੍ਹ ਜਾਂਦਾ ਹੈ। ਮੈਂ ਉਸ ਲਾਲਾ ਜੀ ਦੇ ਲੜਕੇ ਨੂੰ ਪੁੱਛਿਆ ਕਿ ਤੁਸੀਂ ਕੋਈ ਹੱਲ ਲੱਭਿਆ। ਉਹ ਕਹਿਣ ਲੱਗੇ, ਜੀ ਡੈਡੀ ਨੂੰ ਹੁਣ ਇੱਕ ਜੁਦਾ ਕਮਰੇ ਵਿੱਚ ਮੰਜਾ ਲਾ ਕੇ ਉੱਥੇ ਸਵਾ ਦੇਈਦਾ ਹੈ ਤੇ ਬਾਹਰੋਂ ਕੁੰਡਾ ਲਾ ਦੇਈਦਾ ਹੈ, ਪਰ ਰਾਤ ਨੂੰ ਕਰਦੇ ਉਹ ਉਸੇ ਤਰ੍ਹਾਂ ਹਨ। ਕਦੀ ਕਿਤੇ ਕੋਈ ਮਹਿਮਾਨ ਆ ਜਾਵੇ ਤਾਂ ਬਹੁਤ ਪਰੇਸ਼ਾਨੀ ਬਣ ਜਾਂਦੀ ਹੈ। ਡਾਕਟਰਾਂ ਦੀ ਰਾਏ ਵੀ ਇਹ ਹੈ ਕਿ ਉਹਨਾਂ ਨੇ ਹੁਣ ਸੌਣ ਵਾਲੀਆਂ ਗੋਲੀਆਂ ਦਿੱਤੀਆਂ ਹਨ, ਹੁਣ ਉੱਠ ਕੇ ਤਾਂ ਨਹੀਂ ਤੁਰਦੇ ਪਰ ਬਰੜਾਉਂਦੇ ਉਸੇ ਹੀ ਤਰ੍ਹਾਂ ਹਨ। ਕਿਸੇ ਕਿਸੇ ਦਿਨ ਜਿਸ ਦਿਨ ਰਾਤ ਨੂੰ ਬਹੁਤਾ ਤੰਗ ਕਰਨ, ਸਵੇਰੇ ਡਾਕਟਰ ਨੂੰ ਸੱਦ ਕੇ ਟੀਕਾ ਲਗਵਾ ਕੇ ਉਹਨਾਂ ਨੂੰ ਆਰਾਮ ਕਰਵਾਈਦਾ ਹੈ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਜੇ ਤੁਸੀਂ ਇਹਨਾਂ ਦਾ ਧਿਆਨ ਨਾ ਕੀਤਾ ਤਾਂ ਇਹਨਾਂ ਨੇ ਤੁਹਾਨੂੰ ਵੀ ਆਪਣੇ ਵਰਗਾ ਹੀ ਬਣਾ ਲੈਣਾ ਹੈ। ਅੱਜ ਡਾਕਟਰ ਨੇ ਸਵੇਰੇ ਇੰਜੈਕਸ਼ਨ ਲਾ ਕੇ ਉਹਨਾਂ ਨੂੰ ਸੁਲਾਇਆ ਹੈ, ਜਿਸ ਕਾਰਨ ਉਹ ਹੁਣ ਬਾਅਦ ਦੁਪਹਿਰ ਹੀ ਦੁਕਾਨ ਤੇ ਆਉਣਗੇ। ਬਾਬਾ ਸੇਵਾ ਸਿੰਘ ਜੀ ਇੱਥੇ ਜ਼ਿਕਰ ਕਰਦੇ ਹਨ ਕਿ ਉਹਨਾਂ ਨੇ ਲਾਲਾ ਜੀ ਦੇ ਮੁੰਡੇ ਨੂੰ ਪੁੱਛਿਆ ਕਿ ਤੇਰੇ ਡੈਡੀ ਸਿਰਫ ਲੈਣ ਦੇਣ ਸੌਦਾ ਵੇਚਣ ਦੀਆਂ ਗੱਲਾਂ ਕਰਦੇ ਹਨ ਜਾਂ ਕੋਈ ਹੋਰ ਵੀ ਗੱਲਾਂ ਸੁੱਤੇ ਪਏ ਕਰਦੇ ਹਨ, ਤੇ ਲੜਕਾ ਹੱਸ ਪਿਆ, ਕਹਿਣ ਲੱਗਾ, ਬਾਬਾ ਜੀ ਰਾਤ ਨੂੰ ਸੁੱਤੇ ਪਏ ਤਾਂ ਨਰੋਲ ਸੌਦਾ ਹੀ ਵੇਚਦੇ ਹਨ ਤੇ ਪੈਸੇ ਲੈਣ ਦੇਣ ਦੀਆਂ ਗੱਲਾਂ ਹੀ ਕਰਦੇ ਹਨ, ਬਾਕੀ ਅਜੇ ਤੱਕ ਹੋਰ ਕੋ ਗੱਲ ਉਹਨਾਂ ਦੇ ਮੂੰਹੋਂ ਅਸੀਂ ਨਹੀਂ ਸੁਣੀ। ਅਸੀਂ ਵੀ ਆਪਣੇ ਨਿੱਜੀ ਜੀਵਨ ਵਿੱਚ ਵੇਖਿਆ ਹੋਵੇਗਾ, ਜਿਹੋ ਜਿਹੇ ਲੋਕਾਂ ਨਾਲ ਦਿਨੇ ਵਾਹ ਪਿਆ ਹੋਵੇ, ਜਿਹੋ ਜਿਹੇ ਕਰਮ ਕੀਤੇ ਹੁਣ, ਰਾਤ ਨੂੰ ਖਿਆਲ ਜਾਂ ਸੁਪਨੇ ਵੀ ਉਹੋ ਜਿਹੇ ਵਾਰ ਵਾਰ ਆਉਂਦੇ ਹਨ ਜੋ ਸਾਡੇ ਨਿੱਤ ਦੇ ਜੀਵਨ ਦੇ ਕਰਮਾਂ ਵਿੱਚੋਂ ਅਤੇ ਅੱਖਾਂ ਨਾਲ ਵੇਖ ਕੇ ਕੰਨਾਂ ਨਾਲ ਸੁਣ ਕੇ ਜੋ ਵਿਚਾਰ ਸਾਨੂੰ ਸੰਸਾਰ ਵਿੱਚੋਂ ਪ੍ਰਾਪਤ ਹੋਏ ਹੁੰਦੇ ਹਨ, ਉਹਨਾਂ ਅਨੁਸਾਰ ਹੀ ਸਾਡਾ ਭਵਿੱਖ ਬਣਦਾ ਹੈ, ਉਹਨਾਂ ਵਿਚਾਰਾਂ ਅਨੁਸਾਰ ਹੀ ਸਾਡਾ ਜੀਵਨ ਢਲਦਾ ਹੈ। ਜੇ ਸੰਸਾਰ ਦ੍ਰਿਸ਼ਟਮਾਨ ਵਿੱਚੋਂ ਮਾੜੇ ਵਿਚਾਰ ਪ੍ਰਾਪਤ ਹੋਣ, ਜੀਵਨ ਅਵੱਸ਼ ਬਰਬਾਦ ਹੋਵੇਗਾ। ਜੇ ਦ੍ਰਿਸ਼ਟਮਾਨ ਵਿੱਚੋਂ ਸਾਨੂੰ ਸ਼ੁੱਭ ਸ੍ਰੇਸ਼ਟ ਵਿਚਾਰ ਪ੍ਰਾਪਤ ਹੋਣ, ਸਾਡਾ ਜੀਵਨ ਨਿਰਸੰਦੇਹ ਸਫਲਾ ਹੋ ਜਾਵੇਗਾ। ਇੱਕ ਵਾਰੀ ਇੱਕ ਗੁਰਮੁਖ ਪਿਆਰੇ ਨੂੰ ਵੱਡੇ ਮਹਾਂਪੁਰਸ਼ ਸਤਿਕਾਰਯੋਗ ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਪ੍ਰਸ਼ਨ ਕੀਤਾ ਕਿ ਸਾਰੀ ਗੁਰਬਾਣੀ ਵਿੱਚ ਸਤਿਗੁਰਾਂ ਨੇ ਇਹ ਹੀ ਲਿਖਿਆ ਹੈ ਕਿ ਜਿਹੋ ਜਿਹੇ ਮਨੁੱਖ ਦੇ ਪੂਰਵਲੇ ਕਰਮ ਹੁੰਦੇ ਹਨ ਉਸੇ ਅਨੁਸਾਰ ਹੀ ਮਨੁੱਖ ਚੰਗੇ ਜਾਂ ਮਾੜੇ ਕਰਮ ਕਰਦਾ ਹੈ ਤੇ ਚੰਗੇ ਜਾਂ ਮਾੜੇ ਪਾਸੇ ਦਾ ਧਾਰਨੀ ਬਣ ਜਾਂਦਾ ਹੈ। ਤੇ ਫਿਰ ਅਸੀਂ ਕਰ ਕੀ ਸਕਦੇ ਹਾਂ? ਜੇ ਸਾਡਾ ਪੂਰਵਲਾ ਕਰਮ ਚੰਗਾ ਹੋਵੇਗਾ ਤੇ ਅਸੀਂ ਨਿਤਨੇਮ ਵੀ ਕਰ ਲਵਾਂਗੇ, ਅੰਮ੍ਰਿਤ ਵੀ ਛਕ ਲਵਾਂਗੇ, ਪਰ ਜੇ ਸਾਡਾ ਪੂਰਵਲਾ ਕਰਮ ਹੀ ਨਾ ਹੋਇਆ ਫਿਰ ਆਪਾਂ ਕਿਵੇਂ ਚੰਗੇ ਪਾਸੇ ਲੱਗ ਸਕਦੇ ਹਾਂ? ਤੇ ਆਮ ਤੌਰ ਤੇ ਅਧਿਆਤਮ ਪੰਥ ਵੱਲ ਲਾਉਣ ਵਾਲੇ ਜਗਿਆਸੂਆਂ ਨੂੰ ਇਹ ਹੀ ਸਵਾਲ ਵਾਰ ਵਾਰ ਸਤਾਉਂਦਾ ਹੈ ਤੇ ਉਹ ਅਕਸਰ ਇਹ ਸਵਾਲ ਕਰਦੇ ਹਨ
ਕਿ ਜੇ ਸਾਡੇ ਕਰਮ ਚੰਗੇ ਹੋਣਗੇ, ਸ਼ੁਭ ਕਰਮ ਪਿਛਲੇਰੇ ਹੋਣਗੇ, ਪੂਰਬਲੇ ਹੋਣਗੇ, ਤੇ ਆਪਾਂ ਅੰਮ੍ਰਿਤ ਵੀ ਛਕ ਲਵਾਂਗੇ, ਬਾਣੀ ਵੀ ਪੜ੍ਹ ਲਵਾਂਗੇ, ਤੇ ਜੇ ਕਰਮ ਹੀ ਨਾ ਚੰਗੇ ਹੋਏ ਤੇ ਫਿਰ ਅਸੀਂ ਇਸ ਪਾਸੇ ਕਿਸ ਤਰ੍ਹਾਂ ਲੱਗ ਸਕਦੇ ਹਾਂ। ਬਾਬਾ ਜੀ ਨੇ ਉਸ ਪ੍ਰੇਮੀ ਦੀ ਸਾਰੀ ਗੱਲ ਸੁਣੀ ਤੇ ਕਹਿਣ ਲੱਗੇ, ਗੁਰਮੁਖਾ, ਮੈਂ ਤੇਰੇ ਸਵਾਲ ਨਾਲ ਬਿਲਕੁਲ ਸਹਿਮਤ ਹਾਂ, ਪਰ ਇੱਕ ਗੱਲ ਦੱਸ ਕਿ ਪੂਰਬਲਾ ਕਰਮ ਬਣਾਇਆ ਕਿਸਨੇ ਹੈ? ਉਹ ਪ੍ਰੇਮੀ ਚੁੱਪ ਕਰ ਗਿਆ। ਬਾਬਾ ਜੀ ਉਹਨਾਂ ਦੀ ਚੁੱਪ ਵੇਖ ਕੇ ਕਹਿਣ ਲੱਗੇ ਕਿ ਪਿਛਲੇ ਜਨਮ ਵਿੱਚ ਅਸੀਂ ਜੋ ਕਰਮ ਕੀਤੇ ਹਨ, ਇਸ ਜਨਮ ਵਿੱਚ ਸਾਡੇ ਲਈ ਹੁਣ ਪੂਰਬਲਾ ਬਣ ਗਏ ਨੇ, ਤੇ ਜੋ ਅਸੀਂ ਹੁਣ ਕਰ ਰਹੇ ਹਾਂ ਜਾਂ ਕਰਾਂਗੇ, ਇਹੋ ਹੀ ਇਸ ਜਨਮ ਵਿੱਚ ਕੀਤੇ ਹੋਏ ਕਰਮ ਅਗਲੇ ਜਨਮ ਵਿੱਚ ਸਾਡੇ ਪੂਰਬਲੇ ਕਰਮ ਬਣਨਗੇ। ਇਸ ਲਈ ਜੇ ਅਸੀਂ ਪਿੱਛੇ ਆਪਣੀ ਪ੍ਰਾਲਿਬਤ ਭਾਰਾ ਭਾਵ ਪੂਰਬਲਾ ਕਰਮ ਚੰਗਾ ਨਹੀਂ ਬਣਾ ਸਕੇ, ਪਰਮੇਸ਼ਰ ਜੀ ਨੇ ਸਾਨੂੰ ਹੁਣ ਸਮਾਂ ਦਿੱਤਾ ਹੈ, ਹੁਣ ਆਪਾਂ ਆਪਣੇ ਜੀਵਨ ਨੂੰ ਗੁਰੂ ਅਗਵਾਈ ਅਨੁਸਾਰ ਚਲਾ ਕੇ ਆਉਣ ਵਾਲੇ ਚੰਗੇ ਪੂਰਬਲੇ ਕਰਮ ਬਣਾ ਲਈਏ। ਵਰਤਮਾਨ ਵਿੱਚ ਕੀਤੇ ਹੋਏ ਕਿਰਿਆਮਾਨ ਕਰਮ ਹੀ ਸਾਡਾ ਕਿਸੇ ਸਮੇਂ ਪੂਰਬਲਾ ਬਣਨੇ ਹਨ। ਇਹ ਵਚਨ ਸੁਣ ਕੇ ਉਸ ਪ੍ਰੇਮੀ ਦੇ ਮਨ ਨੇ ਪਲਟਾ ਖਾਧਾ, ਬਹਾਨੇਬਾਜ਼ੀ ਵਾਲਾ ਜੀਵਨ ਛੱਡ ਕੇ ਗੁਰਮਰਜ਼ਾਦਾ ਵਾਲਾ ਜੀਵਨ ਬਤੀਤ ਕਰਨਾ ਆਰੰਭ ਕਰ ਦਿੱਤਾ ਅਤੇ ਸ੍ਰੇਸ਼ਟ ਜੀਵਨ ਦੇ ਧਾਰਨੀ ਬਣ ਗਏ। ਸਾਨੂੰ ਵੀ ਇਹਨਾਂ ਸਿੱਖਿਆਵਾਂ ਤੋਂ ਪ੍ਰੇਰਣਾ ਲੈ ਕੇ ਹੁਣ ਵਰਤਮਾਨ ਨੂੰ ਸਫਲਾ ਕਰਨ ਲਈ ਅਤੇ ਚੰਗੀ ਪ੍ਰਾਲਭਤ ਭਾਵ ਚੰਗੇ ਪੂਰਬਲੇ ਆਉਣ ਵਾਲੇ ਸਮੇਂ ਲਈ ਕਰਮ ਬਣਾਉਣ ਲਈ ਯਤਨਸ਼ੀਲ ਹੋਣਾ ਚਾਹੀਦਾ ਹੈ, ਪਰ ਹੋ ਇਸ ਦੇ ਉਲਟ ਰਿਹਾ ਹੈ। ਵਰਤਮਾਨ ਵਿੱਚ ਚੰਗੇ ਵਿਚਾਰਾਂ ਅਤੇ ਕਰਮਾਂ ਨੂੰ ਸੰਚਰਿਤ ਭਾਵ ਇਕੱਠੇ ਕਰਨ ਦੀ ਜਗ੍ਹਾ ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਸਾਡੇ ਉੱਪਰ ਵਾਪਰ ਰਿਹਾ ਹੈ। ਸਾਹਿਬ ਫਰਮਾਨ ਕਰਦੇ ਹਨ ਕਿ ਹੇ ਜੀਵ, ਇਹ ਦੁਰਲੱਭ ਮਨੁੱਖਾ ਜਨਮ ਬਹੁਤ ਦੇਰ ਬਾਅਦ ਤੈਨੂੰ ਮਿਲਿਆ ਹੈ, ਇਸ ਅਮੋਲਕ ਮਨੁੱਖਾ ਜਨਮ ਨੂੰ ਤੂੰ ਕੌਡੀਆਂ ਦੇ ਮੁੱਲ ਵਿਅਰਥ ਨਾ ਗਵਾ। ਭਗਤੀ ਰੂਪ ਕਸਤੂਰੀ ਇਕੱਤਰ ਕਰਨ ਵਾਸਤੇ ਪ੍ਰਭੂ ਨੇ ਤੈਨੂੰ ਮਨੁੱਖਾ ਜਨਮ ਦੇ ਕੇ ਸੰਸਾਰ ਵਿੱਚ ਭੇਜਿਆ ਸੀ, ਪਰ ਤੂੰ ਵਿਅਰਥ ਕਰਮਾਂ ਅਤੇ ਫਿਜ਼ੂਲ ਵਿਚਾਰਾਂ ਦੇ, ਜੋ ਕੱਲਰ ਅਤੇ ਜਵਾਹੇ ਦੀ ਨਿਆਈ ਹਨ, ਗੱਡੇ ਲੱਦੀ ਜਾ ਰਿਹਾ ਹੈ। ਲਾਹਾ ਖੱਟਣ ਵਾਸਤੇ ਪਰਮੇਸ਼ਰ ਜੀ ਨੇ ਤੈਨੂੰ ਮਨੁੱਖਾ ਜਨਮ ਦਿੱਤਾ ਸੀ, ਪਰ ਤੂੰ ਕੱਚ ਦੇ ਬਦਲੇ ਲਾਲ ਗਵਾ ਰਿਹਾ ਹੈ, ਭਾਵ ਮਾਇਆ ਪਿੱਛੇ ਲੱਗ ਕੇ ਨਾਮ ਨੂੰ ਭੁੱਲ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਸਾਰੰਗ ਰਾਗ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 1203 ਉੱਪਰ ਸਾਡੀ ਅਗਵਾਈ ਲਈ ਅੰਕਿਤ ਹੈ। ਦੁਰਲੱਭ ਜਨਮ ਚਰੰਕਾਲ ਪਾਇਓ, ਜਾਤੋ ਕੌਡੀ ਬਦਲਹਾ, ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜਿਹਵਾ, ਆਇਓ ਲਾਭ ਲਾਭਣ ਕੈ ਤਾਈ, ਮੋਹਨ ਠਗੌਰੀ ਸਿਉ ਉਲਝ ਪਹਾ, ਕਾਚ ਬਾਦਰ ਲਾਲ ਖੋਈ ਹੈ, ਫਿਰ ਇਹ ਅਵਸਰ ਕਦ ਲਹਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਗੁਰਮੁਖ ਸਾਹਿਤਕਾਰ, ਉਹਨਾਂ ਨੇ ਇੱਕ ਰਵਾਈ ਲਿਖ ਕੇ ਸਾਨੂੰ ਵਰਤਮਾਨ ਸਮੇਂ ਨੂੰ ਸੰਭਾਲਣ ਦੀ ਤਗੀਦ ਕੀਤੀ ਹੈ ਕਿ ਹੁਣ ਦਾ ਸਮਾਂ ਲਾਹਾ ਖੱਟਣ ਵਾਸਤੇ ਹੈ, ਪਰ ਅਸੀਂ ਪਿਛਲੇ ਸਮੇਂ ਨੂੰ ਜੋ ਬੀਤ ਚੁੱਕਾ ਹੈ, ਕੁਝ ਕੁ ਉਸ ਦੀਆਂ ਯਾਦਾਂ ਵਿੱਚ ਸਮਾਂ ਵਿਅਰਥ ਗਵਾਉਂਦੇ ਹਾਂ, ਦੂਸਰੇ ਜੋ ਸਮਾਂ ਅਜੇ ਸਾਡੇ ਹੱਥ ਵਿੱਚ ਨਹੀਂ, ਭਾਵ ਆਉਣ ਵਾਲੇ ਦਾ ਫਿਕਰ, ਉਸ ਵਿੱਚ ਪੈ ਕੇ ਹੁਣ ਜੋ ਸਾਡੇ ਪਾਸ ਵਰਤਮਾਨ ਹੈ ਉਸ ਨੂੰ ਵਿਅਰਥ ਗਵਾ ਰਹੇ ਹਾਂ। ਭਾਈ ਸਾਹਿਬ ਦਾ ਬੜਾ ਸੁੰਦਰ ਬਚਨ ਹੈ ਜੋ ਬਿਜਲੀਆਂ ਦੇ ਹਾਰ ਉਹਨਾਂ ਦੀ ਕਵਿਤਾ ਸੰਗ੍ਰਹਿ ਵਿੱਚ ਦਰਜ ਹੈ। ਕੱਲ ਚੁੱਕੀ ਹੈ ਬੀਤ, ਕੱਲ ਚੁੱਕੀ ਹੈ ਬੀਤ, ਵਸ ਤੋਂ ਦੂਰ ਨਸਾਈ, ਭਲਕ ਅਜੇ ਹੈ ਦੂਰ, ਨਹੀਂ ਵਿੱਚ ਹੱਥਾਂ ਆਈ, ਭਲਕ ਅਜੇ ਹੈ ਦੂਰ, ਨਹੀਂ ਵਿੱਚ ਹੱਥਾਂ ਆਈ, ਅੱਜ ਅਸਾਡੇ ਕੋਲ ਪਰ ਵਿੱਚ ਫਿਕਰਾਂ ਲਾਈ, ਕਰ ਕੀ ਰਹੇ ਹਾਂ ਕੱਲ ਭਲਕ ਨੂੰ ਸੋਚ, ਅੱਜ ਇਹ ਮੁਫਤ ਗਵਾਈ। ਫਿਰ ਵਾਚੀਏ, ਕੱਲ ਚੁੱਕੀ ਹੈ ਬੀਤ, ਵਸ ਤੋਂ ਦੂਰ ਨਸਾਈ,
ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ ਅੱਜ ਅਸਾਡੇ ਕੋਲ ਪਰ ਵਿੱਚ ਫਿਕਰਾਂ ਲਾਈ ਕੱਲ ਭਲਕ ਨੂੰ ਸੋਚ ਅੱਜ ਇਹ ਮੁਫ਼ਤ ਗਵਾਈ ਅਸੀਂ ਕਰਨਾ ਕੀ ਹੈ ਅੱਜ ਨੂੰ ਸੰਭਾਲਣ ਦਾ ਯਤਨ ਕਰਨਾ ਹੈ ਹੁਣ ਨੂੰ ਸੰਭਾਲਣ ਦਾ ਯਤਨ ਕਰਨਾ ਹੈ ਭਾਈ ਸਾਹਿਬ ਲਿਖਦੇ ਨੇ ਹੋ ਸੰਭਲ ਸੰਭਾਲ ਇਸ ਅੱਜ ਨੂੰ ਇਹ ਬੀਤੇ ਮਹਾਰਸ ਪੀਂਦਿਆਂ ਹਰ ਰਸ ਵਿੱਚ ਮੱਤੇ ਖੀਵਿਆਂ ਹਰ ਰੰਗ ਹਰ ਕੀਰਤ ਚਾਉਂਦਿਆਂ